माशाल्लाह, इतने बहुत बड़ी यूनिवर्सिटी कटी हुई है, वेरी वेलकम टू हियाना। तेरे बहुत पास हुए ने जारा भाई नाए अनकोना शहर है, पिंड मनु याद नहीं, तो बहुत ज्यादा मुबारक जी, कांग्रेचुलेशन जारा भाई, थैंक यू भाई, बहुत बहुत स्टूडेंट की भाई, तरफ बहुत आपको भाई, मुबारक। बहुत थैंक यू, बहुत मुबारक मुबारक भाई, आपको, बहुत बहुत मुबारकां लाला, हो थैंक जाए भाई जी। बहुत यू भाई, बहुत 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 हम बहुत बहुत मुबारक, मुबारक भाजी, बहुत बहुत मुबारक जा रहा भाई, बहुत मुबारक जा रहे, बधाइयां, मुबारक भाई, मुबारक भाई, सानू बहुत बधाइयां, बधाइयां भाई, मुबारक बहुत बहुत, मुबारक बहुत बहुत भाई, इंडिया तो बिलकुल मेरे नाल पिंड है जी जारे बाई का। अच्छा जसप्रीत साहब, असि 6 साल हो गए इथे, हले कदे मिले नहीं जी, इंडिया तो मिलदी रही दा। म्यूट करांगा फिर तुसी जारा भाई, हुण तुसी माइक खोल लो जी। हाँ जी भाई, ते बहुत बढ़िया रहे एग्जाम भाई। अच्छा जी, ते कैमरे हाँ भी जी, लो, तुसी बहुत ऊपर चले जांदे जी। हाँ जी, सौखा सी एग्जाम भाई, ते पता लग गया मैं जब मैं पहली बार कीता, सारे जन के टू पास कीते, अच्छा मेरे पास हो जी। जरा भाई, तुहाडी पहली ट्राई सी दूसरी? नहीं, पहली ट्राई सी भाई। अच्छा, पर इतना टाइम तुसा ट्राई दिती नहीं, थोड़ा ज्यादा टाइम लग गया सतन। बस भाई यही, नहीं तो हुण लाइसेंस कोल होना चाहिए जे कि पहले ट्राई दें। हाँ जी, मसलन क्यों तुसा लेट हो गए? मैं भाई थोड़ा टाइम स्टडी करके बीच हट जांदा सीगा, ये प्रॉब्लम पेंदी सीगी, मस्ती प्रॉब्लम। अच्छा चलो, ये बढ़िया जी। किस तरह मतलब तुसा फिर एक मेहनत कोशिश कीती के तुसी इस टाइम तक पहुंच गए के पास हो गए माशाल्लाह? ਫਿਰ ਭਾਈ ਮੈਂ ਤਾਂ ਇੱਕ ਵਾਰ ਲੱਗਾ, ਫਿਰ ਮੈਂ ਹਟਿਆ ਨਹੀਂ, ਜਾਣ ਕੇ ਡੇਲੀ ਕਲਾਸ ਲਾਉਂਦਾ ਰਿਹਾ, ਤੇ ਬਾਅਦ ਵਿੱਚ ਵੀ ਜਾਣ ਕੇ ਮੈਂ ਕਰਕੇ ਦੇਖਣੇ, ਮੈਂ ਐਕਸੈਸ ਕਿਤੇ ਕਰਕੇ ਦੇਖਣੇ, ਤੇ ਹੁਣ ਜਾਣ ਕੇ ਐਗਜ਼ਾਮ ਦੇਣ ਤੋਂ ਥੋੜ੍ਹੇ ਟਾਈਮ ਪਹਿਲਾਂ ਭਾਈ ਮੇਰੇ ਜਾਣ ਕੇ ਬਹੁਤ ਘੱਟ ਜਾਣ ਕੇ ਲਗਭਗ ਪਾਸ ਹੁੰਦਾ ਸੀ, ਕਦੇ 3 ਕਰ ਤੇ ਕਦੇ 2, ਜਾਣ ਕੇ ਕਦੇ 3, ਕਦੇ 4 ਜਾਣ ਕੇ ਪਾਸ ਹੁੰਦੇ ਸੀਗਾ ਜੀ, ਤੇ ਫਿਰ ਮੈਂ ਐਗਜ਼ਾਮ ਅਪਲਾਈ ਕਰ ਦਿੱਤਾ ਸੀਗਾ ਜੀ ਇੱਥੇ ਸਕੂਲ ਰਾਹੀਂ। ਅੱਛਾ ਤੇ ਹਾਂਜੀ ਠੀਕ ਹੈ। ਤੇ ਜਰਾ ਬਾਈ, ਤੁਸਾਂ ਮਤਲਬ ਟਾਈਮ ਕੰਮ ਲੱਗਦਾ ਸੀ, ਜੌਬ ਤੇ ਜਾਂਦੇ ਹੋ, ਯਾਨੀ ਕੀ ਇਸ਼ੂ ਹੋਇਆ ਕਿ ਤੁਸਾਂ ਨੂੰ ਵਿੱਚ ਜੇ ਕਾਫੀ ਟਾਈਮ ਲੱਗ ਗਿਆ? ਜੌਬ ਭਾਈ ਮੈਂ ਨਾਈਟ ਹੀ ਜਾਂਦਾ, ਡਿਊਟੀ ਆ, ਤੇ ਇਸ ਲਈ ਹਾਂਜੀ ਯਾਨੀ ਕਿ ਦਿਨੇ ਟਾਈਮ ਹੁੰਦਾ ਸੀਗਾ, ਪਰ ਫਿਰ ਵੀ ਭਾਈ ਕਈ ਵਾਰ ਵਿੱਚ ਕਲਾਸ ਲਾ ਕੇ ਮੁੜ ਕੇ ਨਹੀਂ ਕਲਾਸ ਲਾਉਣੀ, ਇੱਕ ਲਾ ਲੈਣੀ ਇੱਕ ਨਹੀਂ ਲਾਉਣੀ, ਉਹ ਵੀ ਯਾਦ ਸੀ ਉਹ ਵੀ ਭੁੱਲ ਜਾਂਦਾ ਸੀਗਾ, ਤੇ ਹੁਣ ਮੈਂ ਯਾਨੀ ਕਿ ਡੇਲੀ ਕਲਾਸ ਲਾਉਂਦਾ ਰਿਹਾ, ਤੇ ਜੇ ਤੁਸੀਂ ਲਿਖਾਉਂਦੇ ਸੀਗੇ ਕੋਈ ਵੀ ਟ੍ਰਿਕ ਲਿਖਾਉਂਦੇ ਸੀਗੇ ਨਿਸ਼ਾਨੀ ਕੋਈ ਵੀ ਮੈਂ ਲਿਖ ਲੈਂਦਾ ਸੀਗਾ, ਤੇ ਫਿਰ ਉਹ ਯਾਦ ਰਹਿਣ ਦਾ ਕੰਮ। ਹਾਂਜੀ ਅੱਛਾ, ਸਾਰੇ ਪੀਰੀਅਡ 'ਚ ਇੱਥੇ ਹੀ ਰਹੇ ਹੋ ਜਾਂ ਇੰਡੀਆ ਵੀ ਵਾਪਸ ਗਏ ਹੋ? ਇੰਡੀਆ ਵੀ ਗਿਆ ਭਾਈ ਮੈਂ ਥੋੜ੍ਹੇ ਦਿਨ, 21-22 ਦਿਨ ਭਾਈ ਛੁੱਟੀ ਮੈਂ ਗਿਆ। ਹਾਂਜੀ पढ़ता जे पिया और 2020 दी जून च पास होया जे, जवानी सारी लाती ਜਵਾਨੀ ਸਾਰੀ ਲਾਤੀ ਬਾਈ। ਤੇ ਅੱਛਾ ਜਾਰਾ ਬਾਈ, ਇੱਕ ਕੁਐਸਚਨ ਹੈਗਾ, ਕੁਝ ਦੋਸਤ ਕਹਿੰਦੇ ਨੇ ਕਿ ਅਲੀ ਬਾਈ ਫੀਸ ਤੁਹਾਨੂੰ ਦੇ ਦੇਵਾਂਗੇ ਬਾਅਦ 'ਚ, ਫਿਰ ਤੁਹਾਡਾ ਹਲਵਾ ਲਓਗੇ ਕਿ ਨਹੀਂ, ਤੇ ਤੁਸੀਂ 2018 ਤੋਂ ਲੈ ਕੇ ਹੁਣ ਤੱਕ ਪੜ੍ਹਦੇ ਰਹੇ ਹੋ, ਸਾਡੀ ਸਰਵਿਸਿਜ਼ ਤੁਹਾਡੇ ਵਾਸਤੇ ਕੈਸੀਆਂ ਰਹੀਆਂ? ਨਹੀਂ ਨਹੀਂ ਭਾਈ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ, ਤੇ ਆਪਾਂ ਫੀਸ ਵੀ ਮੈਂ ਪੇ ਕਰਦਾ ਰਿਹਾ। ਹਾਂਜੀ ਤੇ ਬਹੁਤ ਵਧੀਆ। ਹਾਂਜੀ ਤੁਸੀਂ ਭਾਈ, ਤੇ ਹਾਂਜੀ ਪੜ੍ਹਾਈ ਦਾ ਵੀ ਕੋਈ ਇਦਾਂ ਦੀ ਪ੍ਰੋਬਲਮ ਨਹੀਂ, ਤੇ ਅੱਜ ਜੂਮ ਹੈ ਭਾਈ ਹਨਾ ਦੀ ਐਪਲੀਕੇਸ਼ਨ, ਤੇ ਇਹ ਤਾਂ ਆਪਣੀ ਲਾਈਫ ਬਦਲ ਕੇ ਰੱਖ ਦਿੱਤੀ ਹੈ ਭਾਜੀ।
ਅੱਛਾ ਜ਼ੂਮ ਨੇ ਮਾਸ਼ਾਅੱਲਾ ਸਕਾਈਪ ਵਿੱਚ ਭਾਈ ਪ੍ਰੋਬਲਮ ਪੈਂਦੀ ਸੀਗੀ ਯਾਨੀ ਕਿ ਆਪਾਂ ਜਦ ਸਟੱਡੀ ਕਰਦੇ ਸੀਗੇ ਹਾਂ ਤੇ ਉਹਦੇ ਵਿੱਚ ਇਦਾਂ ਜਾਨ ਕਿ ਕੋਈ ਜਦ ਨਵਾਂ ਸਟੂਡੈਂਟ ਆ ਜਾਂਦਾ ਸੀਗਾ ਤੇ ਕਈ ਵਾਰ ਮੰਨ ਲਓ ਹੁਣ ਪਹਿਲੇ ਮੈਂ ਹੀ ਆਇਆ ਸੀ ਮੈਨੂੰ ਨਹੀਂ ਸੀ ਪਤਾ ਲੱਗਦਾ ਤੇ ਕਈ ਵਾਰ ਉਹ ਮੈਕ ਦੀ ਪ੍ਰੋਬਲਮ ਪੈਂਦੀ ਸੀਗੀ ਇਹਦੇ ਵਿੱਚ ਇਦਾਂ ਹੀ ਮੈਕ ਬੰਦ ਰਹਿੰਦਾ ਆ ਤੇ ਕੋਈ ਪ੍ਰੋਬਲਮ ਨਹੀਂ ਪੈਂਦੀ ਮਾਸ਼ਾਅੱਲਾ ਪੜ੍ਹਨ ਦੇ ਆ ਕਹਿ ਰਹੇ ਨੇ ਕਿ ਜ਼ੂਮ ਤੇ ਪੜ੍ਹਨਾ ਅੱਛਾ ਲੱਗਦਾ ਸੀ ਆਨਲਾਈਨ ਮਤਲਬ ਪੜ੍ਹਨਾ ਅੱਛਾ ਤੁਹਾਨੂੰ ਕਦੀ ਐਸਾ ਵੀ ਲੱਗਿਆ ਕਿ ਟੀਚਰ ਦੇ ਕੋਲ ਬੈਠ ਕੇ ਪੜ੍ਹਦੇ ਸ਼ਾਇਦ ਜਲਦੀ ਕਰ ਲੈਂਦੇ ਜਾਂ ਆਨਲਾਈਨ ਨਹੀਂ ਨਹੀਂ ਲੇਟ ਹੋਏ ਹੋ ਇਹ ਨਹੀਂ ਭਾਈ ਹੁਣ ਅਸੀਂ ਨਹੀਂ ਸਾਰੀ ਉਮਰ ਭਵਨ ਲਾ ਦਿੰਦੇ ਜੀ ਅੱਛਾ ਤੇ ਜਾਰਾ ਬਾਈ ਕੁਝ ਦੋਸਤ ਕਹਿੰਦੇ ਨੇ ਕਿ ਨਹੀਂ ਸਾਨੂੰ ਵੀਡੀਓ ਸਾਰੀਆਂ ਰਿਕਾਰਡਿੰਗ ਦੇ ਦਿਓ ਅਸੀਂ ਘਰ ਬੈਠ ਕੇ ਪੜ੍ਹ ਲਾਂਗੇ ਤੇ ਮੈਂ ਤੇ ਸਮਝਣਾ ਕਿ ਜਿਸ ਤੋਂ ਲਾਈਵ ਕਲਾਸਾਂ ਦੀ ਵਜ੍ਹਾ ਤੋਂ ਬੰਦਾ ਲੇਟ ਹੋ ਜਾਂਦਾ ਤੇ ਵੀਡੀਓ ਦੀ ਸ਼ਕਲ 'ਚ ਜ਼ਿਆਦਾ ਲਾਪਰਵਾਹੀ ਨਹੀਂ ਹੋਣ ਲੱਗ ਪਵੇਗੀ ਠੀਕ ਹਾਂ ਜੀ ਨਹੀਂ ਇਹ ਤਰੀਕਾ ਵਧੀਆ ਪਏ ਸਾਡਾ ਪੜ੍ਹਾਉਣ ਦਾ ਜੇ ਆਪਾਂ ਲਾਈਵ ਹੋ ਗਿਆ ਜਾਂ ਕਿ ਜੇ ਸਾਨੂੰ ਨਾਲ ਦੇ ਨਾਲ ਤੁਸੀਂ ਸਾਨੂੰ ਦੱਸਦੇ ਪਰ ਇਹ ਚੀਜ਼ ਸਮਝਾਉਂਦੇ ਹਾਂ ਤੇ ਜਾਣ ਕੇ ਜੇ ਆਪਾਂ ਨੂੰ ਲੋੜ ਆਪਾਂ ਬਾਅਦ ਵਿੱਚ ਪੁੱਛ ਵੀ ਸਕਦੇ ਜਿੱਥੇ ਆਪਾਂ ਨਹੀਂ ਸਮਝ ਲੱਗੀ ਤੇ ਵੀਡੀਓ ਵਿੱਚ ਇੱਦਾਂ ਭਾਈ ਵੀਡੀਓ ਆਪਾਂ ਦੇਖਣੀ ਪੈਣੀ ਜੇ ਆਪਾਂ ਬੈਕ ਵੀ ਜਾਵਾਂਗੇ ਉਹੀ ਗੱਲ ਦੁਬਾਰ 'ਚ ਆਪਾਂ ਨੂੰ ਪਤਾ ਲੱਗਣੀ ਆ ਉਹਦਾ ਕੋਈ ਹੋਰ ਤਰੀਕਾ ਹੀ ਨਿਕਲਣਾ ਇਹ ਸਮਝਾਉਣ ਦਾ ਹਾਂ ਲਾਈਵ ਕਲਾਸਾਂ ਕਾਫੀ ਬਿਹਤਰ ਨੇ ਨਾਲੇ ਬੰਦੇ ਨੂੰ ਹੁੰਦਾ ਹੈ ਕਿ ਚਲੋ ਬਾਈ ਮਤਲਬ ਕਲਾਸ ਦਾ ਟਾਈਮ ਹੈ ਮੈਂ ਨਹੀਂ ਲਾਵਾਂਗਾ ਮੇਰੀ ਕਲਾਸ ਮਿਸ ਹੋ ਜਾਏਗੀ ਤੇ ਨੰਬਰ 2 ਇੱਕ ਸਟੂਡੈਂਟਸ ਦੀ ਰੌਣਕ ਹੁੰਦੀ ਹੈ ਨਾ ਇਹਦੇ ਨਾਲ ਹੀ ਬੰਦੇ ਨੂੰ ਵਧੀਆ ਮਤਲਬ ਇੱਕ ਉਹ ਮੋਟੀਵੇਸ਼ਨ ਮਿਲਦੀ ਹੈ ਕਿ ਯਾਰ ਚਲੋ ਸਾਰੇ ਪੜ੍ਹਦੇ ਨੇ ਪੇ ਮੈਂ ਵੀ ਬੈਠਾ ਹੈ ਨਾ ਮੈਂ ਇਕੱਲਾ ਕਿਉਂ ਕਲਾਸ ਮਿਸ ਕਰਾਂ ਇਸ ਵਾਸਤੇ ਲਾਈਵ ਕਲਾਸਾਂ ਕਾਫੀ ਬਿਹਤਰ ਨੇ ਤੇ ਜੀ ਜਾਰਾ ਬਾਈ ਕੈਸਾ ਰਿਹਾ ਤੁਹਾਡਾ ਐਗਜ਼ਾਮ ਦੇ ਹਾਲ ਵਾਲ ਦੱਸੋ ਹਾਂ ਨਿਸ਼ਾਨੀਆਂ ਵੀ ਕੁਆਈਆਂ ਨੇ ਜਾਂ ਔਖਾ ਸੀ ਸੌਖਾ ਸੀ ਕਹਿੰਦੇ ਲੱਤਾਂ ਨਹੀਂ ਭਾਈ ਕੰਬਦੀਆਂ ਨੇ ਉੱਥੇ ਇੰਜ ਵੀ ਹੋਇਆ ਨਹੀਂ ਨਹੀਂ ਅੱਛਾ ਨਹੀਂ ਭਾਈ ਕੋਈ ਨਹੀਂ ਇਦਾਂ ਦੇ ਹਾਂਜੀ ਤੇ ਮੈਂ ਭਾਈ ਜਾਨ ਕੇ ਲੇਟ ਬਹੁਤ ਹੈ ਮੈਂ ਸਕੂਲੇ ਜਾਨ ਕੇ ਪਹਿਲਾਂ ਐਡਮਿਸ਼ਨ ਲੈ ਲਈ ਸੀਗੀ ਤੇ ਉਹਨਾਂ ਨੂੰ ਜਾਨ ਕੇ ਭਾਈ ਮੈਂ ਆਪ ਕਿਹਾ ਸੀ ਮੈਂ ਐਡਮਿਸ਼ਨ ਮੇਰਾ ਐਗਜ਼ਾਮ ਅਪਲਾਈ ਕਰ ਦਊਂ ਤੇ ਉਹ ਭਾਈ ਐਗਜ਼ਾਮ ਨਹੀਂ ਸੀ ਅਪਲਾਈ ਕਰਦੇ ਤੇ ਉਹ ਕਹਿੰਦੇ ਸੀ ਇੱਦਾਂ ਨਹੀਂ ਐਗਜ਼ਾਮ ਅਪਲਾਈ ਕਰੀਦਾ ਤੇ ਵੀ ਜਿੱਦਾਂ ਉਹਨਾਂ ਸਟੂਡੈਂਟ ਐਂਟਰ ਹੋਏ ਭਾਈ ਕਲਾਸ ਉਹਨਾਂ ਦੇ ਨਾ ਸਕੂਲ ਦੇ ਵਿੱਚ ਤੇ ਉਸ ਹਿਸਾਬ ਨਾਲ ਜਾਨ ਕੇ ਐਡਮਿਸ਼ਨ ਲੈ ਕੇ ਦਿੰਦੇ ਆ ਐਗਜ਼ਾਮ ਦੀ ਠੀਕ ਹੈ ਜੀ ਹਾਂਜੀ ਤੁਹਾਨੂੰ ਕਿਤਨੇ ਟਾਈਮ ਲਈ ਮਿਲ ਗਿਆ ਸੀ ਇਹ ਹੁਣ ਅੱਜ ਕੱਲ ਤੇ ਪਤਾ ਲਾਕਡਾਊਨ ਤੋਂ ਬਾਅਦ ਰਸ਼ ਸੀ ਕਾਫੀ ਹਾਂਜੀ ਮੈਨੇ ਇੱਕ ਹਫਤਾ ਪਹਿਲੇ ਭਾਈ ਨੂੰ ਦੱਸਿਆ ਸੀਗਾ ਕਹਿੰਦੇ ਵੀ ਜੇ ਇਸ ਪਰਟਮੈਂਟ ਅਸੀਂ ਕਰ ਦਈਏ ਫਿਰ ਸੀ ਅੱਛਾ ਅੱਛਾ ਜਾਰਾ ਬਾਈ ਕੁਝ ਸਾਡੇ ਦੋਸਤ ਪ੍ਰਾਈਵੇਟ ਐਗਜ਼ਾਮ ਦਿੰਦੇ ਨੇ ਔਰ ਉਹਨਾਂ ਨੂੰ ਬਹੁਤ ਲੰਗ ਡੇਟ ਮਿਲਦੀ ਹੈ ਪੀ ਅੱਜ ਕੱਲ ਇਹ ਹੁਣ ਚੱਲ ਰਹੀ ਹੈ ਤਾਰੀਖ 7-8 ਜੂਨ 2020 ਤੇ ਉਹਨਾਂ ਨੂੰ 4-4 ਮਹੀਨੇ ਡੇਟ ਮਿਲ ਰਹੀ ਹੈ 3-3 ਮਹੀਨੇ ਦੀ ਔਰ ਉਹ ਆਟੋ ਸਕੂਲੇ ਦੇ ਜ਼ਰੀਏ ਤਾਂ ਨਹੀਂ ਲੈਂਦੇ ਕਿ ਇਸ ਵਾਸਤੇ ਕਿ ਭਾਈ ਉੱਧਰ ਜ਼ਿਆਦਾ ਪੈਸੇ ਜ਼ਿਆਦਾ ਸਪੇਜ਼ੇ ਨੇ ਤੇ ਤੁਸੀਂ ਦੱਸੋਗੇ ਕਿ ਆਟੋ ਸਕੂਲੇ 'ਚ ਕਿਤਨੇ ਸਪੇਜ਼ੇ ਤੁਹਾਡੇ ਕਿਤਨਾ ਖਰਚਾ ਆਇਆ ਮੇਰੇ ਭਾਈ ਨੇ 682 ਰੁਪਇਆ ਜੀ ਮੈਨੂੰ 6 ਗਵੀਦੇ ਵਿੱਚ ਹੈ ਜੀ ਨਹੀਂ ਗਵੀਦੇ ਛੋੜ ਕੇ ਸਿਰਫ ਇਹ ਥਿਊਰੀ ਦਾ ਜਿਹੜਾ ਤੁਸੀਂ ਨੂੰ ਟੈਸਟ ਉਹਨਾਂ ਦਵਾਇਆ ਡੇਟ ਲੈ ਕੇ ਦਿੱਤੀ ਇਹਦੇ ਤੇ ਕਿਤਨਾ ਖਰਚਾ ਆਇਆ ਇਹਦਾ ਭਾਈ ਮੈਂ ਹਜੇ ਉਹਨਾਂ ਸਕੂਲ ਦੇ ਵਿੱਚ 150 ਰੁਪਇਆ ਭਾਈ ਦਿੱਤਾ ਹੈ ਐਡਮਿਸ਼ਨ ਕਰਾਈ ਸੀਗੀ ਤੇ ਬਾਕੀ ਜਿਹੜੀਆਂ ਮਾਰਕਾਂ ਦੀ ਬੁੱਲ ਲੱਗੀ ਹੋਰ ਜੇ ਪਾਗਾ ਕੀ ਕੈਮਰੇ ਕਿਉਂ ਪਲੀਜ਼ ਹਾਂ ਜੇ ਪਾਗਾ ਕੀਤਾ ਜਿਹੜੇ ਸਾਰੇ ਬੋਲਣ ਤੀਨ ਜੀ ਤਾਰੀਆਂ ਸਾਰੀਆਂ ਪੋਸਟਾਂ ਜੀ ਮੈਂ ਤਾਰੀਆਂ ਤੇ ਉਹਦੇ ਚ 150 ਰੁਪਏ ਜੀ ਮੈਂ ਐਡਮਿਸ਼ਨ ਦਿੱਤੀ ਸੀਗੀ ਸਕੂਲ ਜੀ ਤੇ ਬਾਕੀ ਹਜੇ ਹੋਰ ਕੋਈ ਪਿਆ ਬਾਕੀ ਬਾਅਦ ਵਿੱਚ ਕਹਿੰਦੇ ਜਦੋਂ ਜਾਣ ਕੇ ਐਗਜ਼ਾਮ ਤੋਂ ਬਾਅਦ ਵਿੱਚ ਗਵੀਦੇ ਜੀ ਮੈਂ ਸ਼ੁਰੂ ਨਹੀਂ ਕੀਤੇ ਅੱਛਾ ਲੋ ਜੀ ਫਿਰ ਤਾਂ ਬੜਾ ਮੁਨਾਸਿਬ ਹੈ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਉਹ ਕਹਿ ਰਹੇ ਨੇ ਸਿਰਫ ਮੇਰਾ 150 ਐਰੋ ਐਕਸਟਰਾ ਇੱਕ ਖਰਚਾ ਆਇਆ ਤੇ ਉਹਨਾਂ ਨੇ ਸਕੂਲ ਵਾਲਿਆਂ ਨੇ ਡੇਟ ਲੈ ਕੇ ਦਿੱਤੀ ਹੈ ਤੇ ਉਹੀ ਮੈਨੂੰ ਐਗਜ਼ਾਮ ਉਹਨਾਂ ਮਤਲਬ ਨਾਲ ਲੈ ਕੇ ਵੀ ਜਾਂਦੇ ਨੇ ਆਈ ਥਿੰਕ ਗੱਡੀ ਦੇ ਵਿੱਚ ਬਿਠਾ ਕੇ ਉਹ ਨਾਲ ਲੈ ਕੇ ਜਾਂਦੇ ਨੇ ਤੇ ਡੇਟ ਵੀ ਜਲਦੀ ਇਹਨਾਂ ਨੂੰ ਲੈ ਦਿੱਤੀ ਉਹਨਾਂ 10 ਦਿਨ 'ਚ ਇਸ ਵਾਸਤੇ ਬਿਹਤਰ ਹੈ ਅਗਰ ਤੁਹਾਨੂੰ ਬਹੁਤ ਲੰਗ ਡੇਟ ਮਿਲ ਰਹੀ ਹੈ 5-6 ਮਹੀਨੇ 4 ਮਹੀਨੇ 3 ਜਾਂ ਤੁਹਾਡੇ ਕੋਲ ਟਾਈਮ ਨਹੀਂ ਤੇ ਫਿਰ ਆਟੋ ਸਕੂਲ ਆ ਜਿਹੜਾ ਵੀ ਤੁਹਾਡੇ ਪਿੰਡ ਸ਼ਹਿਰ ਹੈ ਉੱਥੇ ਰਾਬਤਾ ਕਰਕੇ ਡੇਟ ਲੈ ਲਓ ਜੀ ਜਾਰਾ ਬਾਈ ਟੈਸਟ ਕੈਸਾ ਆਇਆ ਸਵਾਲ ਕੈਸੇ ਆਏ ਮੁਸ਼ਕਿਲ ਸੌਖੇ ਔਖੇ ਚੈਪਟਰਾਂ ਹਾਂਜੀ ਜਾਨ ਕੇ ਠੀਕ ਸੀਗੇ ਹਾਂਜੀ ਕੋਈ ਇੰਨੇ ਔਖੇ ਨਹੀਂ ਸੀਗੇ ਜਾਨ ਕੇ ਮੈਂ ਇੱਕ ਵਾਰੀ ਜਾਨ ਕੇ ਜਦ ਸਾਰੇ ਕੁਐਸਚਨ ਰਾਈਟਰ ਬਿਰੋ ਫਾਲਸੋ ਕਰ ਦਿੱਤੇ ਤੇ ਮੈਨੂੰ ਪਤਾ ਲੱਗ ਗਿਆ ਜੀ ਮੈਂ ਵੀ ਹਾਂਜੀ ਪਾਸ ਹੋ ਜਾਣਾ ਹਾਂਜੀ ਅੱਛਾ ਹਾਂਜੀ ਤੁਹਾਨੂੰ ਆਈਡੀਆ ਹੋ ਗਿਆ ਹਾਂਜੀ ਪਰ ਮੈਂ ਉੱਠਿਆ ਨਹੀਂ ਭਾਜੀ ਫੇਰ ਵੀ ਪਹਿਲਾਂ ਅੱਛਾ ਹਾਂਜੀ ਹਾਂਜੀ ਕੈਸਾ ਲੱਗਾ ਜਿਸ ਉਹਨਾਂ ਨੇ ਕਿਹਾ ਤੁਸੀਂ ਪ੍ਰਮੋਸ਼ਨ ਹੋ ਗਏ ਹੋ ਹਾਂਜੀ ਬਹੁਤ ਖੁਸ਼ੀ ਹੋਈ ਭਾਈ ਤੇ ਸਹੀ ਗੱਲ ਬਹੁਤ ਟਾਈਮ ਦਾ ਜੀ ਯਕੀਨ ਕਰੋ ਸਟੂਡੈਂਟ ਮਿਹਨਤ ਇਤਨੀ ਕਰਦਾ ਹੈ
ਕਿ ਕਈਆਂ ਨੂੰ ਪਾਸ ਸੁਣ ਕੇ ਅੱਖਾਂ ਚੋਂ ਆਂਸੂ ਆ ਜਾਂਦੇ ਨੇ, ਕਈਆਂ ਨੂੰ ਫੇਲ ਸੁਣ ਕੇ ਅੱਖਾਂ ਚੋਂ ਆਂਸੂ ਆ ਜਾਂਦੇ। ਮਿਹਨਤ ਹੀ ਬਹੁਤ ਜ਼ਿਆਦਾ ਸਟੂਡੈਂਟ ਕਰਦਾ। ਚਲੋ ਗੁੱਡ ਹੋ ਗਿਆ ਜੀ। ਹਾਂ ਜਿਹੜੀ ਆਨਲਾਈਨ ਭਾਈ ਆਪਾਂ ਅਪਲਾਈ ਕਰਦੇ ਉਹਦੇ ਵਿੱਚ ਇੱਦਾਂ ਹੈ ਭਾਈ, ਇੱਥੇ ਵੀ ਇੱਕ ਦੋ ਮੇਰੇ ਫਰੈਂਡ ਸੀਗੇ ਉਹਨੇ ਕੀਤਾ ਸੀ ਆਨਲਾਈਨ ਅਪਲਾਈ, ਉਹਦੇ ਵਿੱਚ ਭਾਈ ਆਪਾਂ ਨੂੰ ਨੌਲੇਜ ਥੋੜੀ ਚਾਹੀਦੀ ਆ। ਜੇ ਮੰਨ ਲਓ ਆਪਣਾ ਘਰ ਭਾਈ ਡਾਕੂਮੈਂਟ ਰਹਿ ਜਾਂਦਾ ਆ ਤੇ ਆਪਾਂ ਨੂੰ ਉਹ ਮੁੜ ਕੇ ਅੰਦਰ ਐਂਟਰ ਨੀ ਭਾਈ ਹੋਣ ਦਿੰਦੇ, ਕੋਈ ਵੀ ਸਾਡਾ ਡਾਕੂਮੈਂਟ ਉਸ ਪੇਪਰ ਵਿੱਚੋਂ ਘੱਟ ਗਿਆ ਤੇ ਵਾਪਸ ਆਉਣਾ ਪੈਂਦਾ ਆਪਾਂ ਨੂੰ। ਅੱਛਾ ਹਾਂ, ਵੇਖੋ ਬੜੀ ਅੱਛੀ ਇਹ ਨਾ ਚੀਜ਼ ਦੱਸੀ ਹੈ ਕਿ ਡਾਕੂਮੈਂਟ ਇੱਕ ਸਟੂਡੈਂਟ ਦਾ ਘੱਟ ਸੀ ਤੇ ਉਹਨਾਂ ਨੇ ਉਹ ਉਹਨਾਂ ਨਹੀਂ ਲਿਆ, ਟੈਸਟ ਹੀ ਨਹੀਂ ਲਿਆ ਹੈ ਨਾ। ਨਹੀਂ ਹਾਂਜੀ ਵਾਪਸ ਹਾਂਜੀ। ਕੀ ਡਾਕੂਮੈਂਟ ਸੀ ਜ਼ਰਾ ਸ਼ੇਅਰ ਕਰ ਦਿਓ ਇਹ ਗੱਲ, ਕੀ ਚਾਹੀਦੇ ਸੀ ਉੱਥੇ ਡਾਕੂਮੈਂਟ ਭਾਈ? ਜਿੱਦਾਂ ਆਪਣੀ ਸੰਜੋਰ ਨੂੰ ਚਾਹੀਦੀ ਹਾਂਜੀ ਤੇ ਕਾਰਤਾ ਦਿਨ ਤੇ ਚਾਹੀਦਾ ਹੈ। ਠੀਕ ਹੈ ਤੇ ਇਹ ਡਾਕੂਮੈਂਟ ਉਹ ਹਾਂਜੀ ਕਾਰਤਾ ਚ ਦੇਖ ਕੇ ਆਪਾਂ ਨੂੰ ਅੰਦਰ ਐਂਟਰ ਹੋਣ ਦਿੰਦੇ ਤੇ ਸੰਜੋਰ ਨੂੰ ਵੀ ਤੇ ਬਾਕੀ ਮੰਨ ਲਓ ਜਿਹੜੇ ਆਪਾਂ ਭਾਈ ਹੋਰ ਵੀ ਫਾਈਲ ਜਿਹੜੇ ਬਾਕੀ ਪੇਪਰਾਂ ਪਤਾ ਜੇ ਮੈਡੀਕਲ ਜਿਹੜੇ ਹੁੰਦੇ ਦੋ ਟੈਸਟ ਤੇ ਉਹਨਾਂ ਬਾਅਦ ਚ ਜੇ ਪ੍ਰਾਈਵੇਟ ਮੈਂ ਹਜੇ ਜੋ ਮੇਰੇ ਫਰੈਂਡ ਨੂੰ ਪਤਾ ਹਾਂਜੀ ਤੇ ਉਹਦੇ ਜਾਣ ਕੇ ਇੱਕ ਵਾਰੀ ਭਾਈ ਪੇਪਰ ਘੱਟ ਗਿਆ ਸੀਗਾ ਉਹਦਾ ਤੇ ਫਿਰ ਉਹਨੂੰ ਵਾਪਸ ਆਉਣਾ ਪਿਆ, ਦੂਜੀ ਵਾਰ ਫਿਰ ਵਾਪਸ ਜਾਣਾ ਪਿਆ। ਹਾਂ ਬਾਈ ਇਹ ਤੇ ਖਿਆਲ ਰੱਖਿਓ ਪਲੀਜ਼, ਸਾਰੇ ਫੇਸਬੁੱਕ ਤੇ ਵੀ ਸਾਫ ਸੁਣਦੇ ਨੇ ਪਿਆ, ਆਪਣੇ ਡਾਕੂਮੈਂਟ ਓਰੀਜਨਲ ਲੈ ਕੇ ਜਾਣੇ ਨੇ। ਕਰਤਾ ਦਿਨ ਤੀਤਾ ਹੋ ਗਿਆ, ਕੋਦੀ ਚ ਫਿਸਕਾਲੇ ਹੋ ਗਿਆ, ਜਾਂ ਤੀਸਰਾ ਸਜੋਰ ਹੋ ਗਈ, ਫਾਈਲ ਆਪਣੀ ਲੈ ਕੇ ਜਾਣੀ, ਇਹਨਾਂ ਵਿੱਚ ਫਾਈਲ ਹੀ ਕੋਈ ਨਾ ਕੋਲ ਹੋਵੇ, ਤੇ ਵੀਜ਼ੇ ਜਿਹੜੇ ਨੇ ਮੈਂ ਡਾਕਟਰੀ, ਤੇ ਦੂਸਰਾ ਐਂਡ ਫਰੀ ਅਪਲਾਈ ਕੀਤੇ ਸੀ ਕੂਫੀ ਹੈ ਤੁਸਾਂ ਕਿ ਪੜ੍ਹ ਕੇ? ਅੱਛਾ ਪੜ੍ਹ ਕੇ ਕੀਤਾ ਸੀ। ਤੇ ਤੁਸੀਂ ਕਹਿ ਸਕਦੇ ਹੋ ਸਾਰਿਆਂ ਚੈਪਟਰਾਂ ਚੋਂ ਸਵਾਲ ਆਏ ਸੀ? ਸ਼ਿਵਰਾ ਸੁਣਿਆ ਭਾਈ ਕਾਇਕ ਵਾਚਨ ਜੋ ਉਹਦੀ ਨਿਸ਼ਾਨੀ ਸੀਗੀ ਉਹ ਤਾਂ ਪੜ੍ਹਿਆ ਵੀ ਨਹੀਂ ਭਾਈ ਉਦਾਂ। ਅੱਛਾ ਸ਼ਿਵਰਾ ਸਾਲਾ ਨਿਸ਼ਾਨੀ ਹੋ ਗਿਆ, ਕੀ ਨਿਸ਼ਾਨੀ? ਹਾਂਜੀ ਜ਼ਿਆਦਾ ਭਾਈ ਇਹ ਦਸਤਾਨ ਸਾ ਸੀ ਗੁਰੇਸਾ ਉਹਦੇ ਵਿੱਚ ਮੈਨੂੰ ਜ਼ਿਆਦਾ ਡਰ ਸੀਗਾ ਜਾਣ ਕਿ ਉਹ ਮੈਨੂੰ ਬਹੁਤ ਔਖੇ ਲੱਗਦੇ ਜੇ ਵਾਚ ਪਰ ਭਾਈ ਛੋਟੇ ਛੋਟੇ ਆ ਉਹ ਤੇ ਮੈਨੂੰ ਬਹੁਤ ਔਖੇ ਲੱਗਦੇ ਉਹ ਜੀ ਤੇ ਜਿਹੜੇ ਹੋ ਜਾਂ ਹੱਲ ਕਰਦੇ ਗਏ ਹੋ ਜਾਂ ਵਿੱਚ ਕੁਝ ਛੋੜ ਦਿੱਤੇ ਸੀ ਮੁਸ਼ਕਲ ਸਵਾਲਾਂ ਨੂੰ? ਇੱਕ ਛੱਡਿਆ ਸੀਗਾ ਹਾਂਜੀ ਭਾਈ। ਅੱਛਾ, ਸਵਾਲ ਛੱਡ ਦਿਆ ਕਰੋ, ਜਿਹੜਾ ਮੁਸ਼ਕਿਲ ਲੱਗੇ ਨਾ ਉਹਨੂੰ ਉੱਥੇ ਹੀ ਛੱਡ ਦਿਓ, ਕਿਉਂਕਿ ਤੁਹਾਡੇ ਦਿਮਾਗ ਤੇ ਪ੍ਰੈਸ਼ਰ ਹੁੰਦਾ ਕਿ ਮੈਂ ਕਾਫੀ ਸਾਰੇ ਮੇਰੇ ਸਵਾਲ ਪਏ ਨੇ, ਤੂੰ ਪ੍ਰੈਸ਼ਰ ਦੀ ਵਜ੍ਹਾ ਤੋਂ ਦਿਮਾਗ ਪੂਰਾ ਫਿਰ ਉਹਨੂੰ ਧਿਆਨ ਨਹੀਂ ਦੇ ਸਕਦਾ, ਇਸ ਵਕਤ ਉਹਨੂੰ ਛੱਡ ਦਿਓ, ਐਂਡ ਤੇ ਕਰਾਂਗੇ। ਤੇ ਜਾਰਾ ਬਾਈ ਐਸਾ ਸਵਾਲ ਇੱਕ ਕੀ ਸੀ ਜਿਹਦੇ ਤੁਹਾਨੂੰ ਮੁਸ਼ਕਿਲ ਬਣੀ ਹੈ ਨਾ? ਹਾਂਜੀ। ਅੱਛਾ, ਤੇ ਉਹਨੂੰ ਕਿੰਝ ਹੱਲ ਕੀਤਾ, ਤੁੱਕਾ ਮਾਰਿਆ ਫਿਰ? ਨਹੀਂ ਨਹੀਂ ਭਾਈ ਫਿਰ ਮੈਨੂੰ ਪਤਾ ਲੱਗ ਗਿਆ ਸੀ ਕਿ ਉੱਥੇ ਮੈਂ ਭਾਈ ਜਾਣ ਕੇ ਇੱਕ ਵਾਰ ਮੈਂ ਇਹ ਸੋਚਿਆ ਸੀ ਕਿ ਮੈਂ ਤੇ ਸਕੂਲ ਵੀ ਉਹਨੇ ਯਾਰ ਮੈਨੂੰ ਐਗਜ਼ਾਮ ਅਪਲਾਈ ਕੀਤਾ ਨਹੀਂ, ਉਹ ਕਹਿੰਦੇ ਪਹਿਲਾਂ ਕਰਾ ਕੇ ਦੇਖੋ, ਦੋ ਵਾਰ ਮੈਨੂੰ ਕੰਪਿਊਟਰ ਤੇ ਕਰਾ ਕੇ ਦੇਖੀ ਮੈਂ ਤੁਸ ਕਿਤੇ ਤੇ ਮੈਂ ਉਹਦੇ ਵਿੱਚ ਪਾਸ ਹੋਇਆ ਸੀਗਾ ਹਾਂਜੀ, ਤੇ ਯਾਨੀ ਕਿ ਮੈਂ ਤਿੰਨ ਤਿੰਨ ਗਲਤੀਆਂ ਨਿਕਲ ਗਏ, ਇੱਕ ਵਾਰ ਤਿੰਨ ਹਾਂਜੀ ਤੇ ਇੱਕ ਵਾਰ ਜੇ ਮੁੜ ਕਿਸੇ ਦੋ ਨਿਕਲੀਆਂ ਜੀ। ਅੱਛਾ ਜੀ। ਤੇ ਉਹਨੇ ਐਗਜ਼ਾਮ ਅਪਲਾਈ ਮੈਂ ਰਾਹ 'ਚ ਜਾਂਦਾ ਵੀ ਕਰੀ ਗਿਆ, ਮੈਂ ਮੈਡਮ ਨੂੰ ਦੱਸਿਆ ਮੈਂ ਉਹਦੇ 'ਚ ਪਾਸ ਹੁੰਦਾ ਤੇ ਉਹ ਕਹਿੰਦੇ ਜਾਣ ਕਿ ਉਹਦੇ ਸਕਰੀਨ ਤੇ ਬਹਿਣਾ ਵੀ ਐਨ ਕੋਈ ਕਾਹਲੀ ਨਹੀਂ ਗੀ ਵੀ ਬਹੁਤ ਟਾਈਮ ਆ ਜੀ, ਬਹੁਤ ਜ਼ਿਆਦਾ ਟਾਈਮ ਆ ਵੀ ਐਨ ਹੌਲੀ ਹੌਲੀ ਹਾਂਜੀ ਕਰਨਾ ਆ ਤੇ ਪੜ੍ਹ ਕੇ ਹਾਂਜੀ, ਤੇ ਬਾਅਦ ਵਿੱਚ ਜਾਣ ਕੇ ਪੜ੍ਹ ਕੇ ਮੈਂ ਉੱਠਿਆ ਨੀ ਭਾਜੀ, ਮੈਂ ਆਪ ਵੀ ਚੈੱਕ ਕਰੀ ਗਿਆ, ਮੈਂ ਪਹਿਲਾਂ ਇੱਕ ਵਾਰ ਪੇਪਰ ਮੈਂ ਹੀ ਚੈੱਕ ਕਰਕੇ ਦੇਖ ਲਾ, ਬਾਅਦ ਵਿੱਚ ਚੈੱਕ ਹੋਣਾ ਆ ਹਾਂਜੀ, ਤੇ ਆਪਣੇ ਵੱਲੋਂ ਮੈਂ ਕਿਹਾ ਚੈੱਕ ਕਰਕੇ। ਚਲੋ ਜੀ, ਵਧੀਆ ਇਨਫੋਰਮੇਸ਼ਨ ਦਿੱਤੀ। ਕੋਈ ਸਵਾਲ ਸਟੂਡੈਂਟ ਦੇ ਕੁਐਸਚਨ ਜ਼ਿਹਨ ਚ ਹੋਵੇ ਤੇ ਕਹਿ ਸਕਦੇ ਹੋ, ਮੈਂ ਬੋਲਦਿਆਂ ਦਾ ਜਵਾਬ ਹੀ ਆ ਜਾਰਾ ਭਾਈ ਜੀ। ਕੋਈ ਸਟੂਡੈਂਟ ਕੋ ਗੱਲ ਕਰਨਾ ਚਾਹੁੰਦੇ ਹੋ? ਜੀ ਭਾਈ, ਐਨੀ ਕੁਐਸਚਨ? ਸਰ ਜੀ ਉਹ ਕੁੜਿਸਕਾ ਪਿੰਨ ਮਾਰਨੀ ਪੈਂਦੀ ਹੈ ਨਿੱਕੇ ਵਿੱਚ, ਫੇਰ ਤੁਹਾਡੀ ਫੋਟੋ ਸ਼ੋ ਹੋ ਜਾਏਗੀ ਜਾਂ ਤੁਹਾਡਾ ਟੈਸਟ ਚੱਲ ਪਏਗਾ। ਹਾਂਜੀ, ਇਹ ਪਤਾ ਹੋਣਾ ਚਾਹੀਦਾ ਕਿ ਇਸ ਤਰ੍ਹਾਂ ਮੈਂ ਪੜ੍ਹਨਾ ਹੈ ਨਾ। ਅਗਰ ਕੰਪਿਊਟਰ ਦੀ ਖਰਾਬੀ ਆਵੇ ਫਿਰ ਵੀ ਉਹਨਾਂ ਨੂੰ ਦੱਸੋ, ਕੋਈ ਪ੍ਰੋਬਲਮ ਆਵੇ, ਕੋਈ ਉੱਥੇ ਨਹੀਂ ਸਮਝ ਆ ਰਹੀ ਕਿ ਕੀ ਕਰਨਾ ਹੈ ਕੁਝ, ਇਹ ਤੇ ਨਹੀਂ ਕਿ ਕੁਐਸਚਨ ਨਹੀਂ ਸਮਝ ਆ ਰਹੇ, ਉਹਦਾ ਤੇ ਕੋਈ ਇਲਾਜ ਨਹੀਂ, ਬਾਕੀ ਕੋਈ ਵੀ ਕੰਫਿਊਜ਼ਨ ਹੈ ਉਹਨਾਂ ਤੋਂ ਜ਼ਰੂਰ ਪੁੱਛਣਾ ਹੈ। ਜਾਰਾ ਬਾਈ ਤੁਹਾਡਾ ਠੀਕ ਰਿਹਾ ਕੰਪਿਊਟਰ ਵਗੈਰਾ, ਕੋਈ ਮਸਲਾ ਉਹਦੇ 'ਚ ਤੇ ਨਹੀਂ ਆਇਆ? ਨਹੀਂ ਭਾਈ ਸਕਰੀਨ ਜਾਣ ਕੇ ਸਾਰਾ ਪੇਪਰ ਚੱਲ ਪਿਆ ਸੀਗਾ ਜੀ, ਮੇਰਾ ਪੇਪਰ ਚੱਲਿਆ ਨਹੀਂ ਭਾਈ। ਅੱਛਾ, ਹਾਂਜੀ ਤੇ ਜਾਣ ਕੇ ਮੈਂ ਟੱਚ ਕਰਦਾ ਸੀ ਜੀ ਚੱਲਦੇ, ਫਿਰ ਜਾਣ ਕੇ ਮੇਰੇ ਕੋਲ ਤੈਸਰਾ ਸੀਗਾ ਕੋਡੇ ਕਰਲੇ ਤੇ ਉਹ ਕਹਿੰਦੇ ਇਹਨਾਂ ਜਾਣ ਕੇ ਟੱਚ ਕਰ ਜੋ, ਫਿਰ ਸਾਰਾ ਪੇਪਰ ਉਹਨਾਂ ਹਾਂਜੀ ਕਰ ਲਿਆ ਟੱਚ ਕਰਕੇ। ਯਾਨੀ ਕੋਦੀ ਚੇ ਫਿਸਕਾਲੇ ਉਸ ਕਾਰਡ ਦੇ ਨਾਲ ਟੱਚ ਕਰਦੇ ਸੀ? ਕਾਰਡ ਨਾਲ ਹਾਂਜੀ ਟੱਚ ਕਰਕੇ ਹਾਂਜੀ ਸਾਰਾ ਪੇਪਰ ਕਰ ਲਿਆ ਸੀ ਹਾਂਜੀ।
हाँ देखो तुहानू एक अच्छी गल लभी है जी कि कार्ड दे नाल उन टच करोगे तो ज्यादा अच्छा वर्क करेगा। ये पहले भी एक स्टूडेंट कह रहे सी कि हाथ नाल उंगली ना टच कर दे तो वो हैंग हो जाता रुक जाता सी, कार्ड दे नाल टच करो ते चलो ये तो फिर एक अच्छी गल बाकी भाई अंदर ही होंगे आप जो भी लोड़ है आप जो आप कही तो आ जाते हैं जो उसे बच्चे ज्यादा हाँ एग्जाम हेल्प होंगे। करते ने तुहाडा ज्यादा मतलब उन्होंने चेकिंग ठीक सी, कुछ ज्यादा तो नहीं परेशान करते मशीना लैके तो नहीं पिछे हो जाते? नहीं, भाई जान के मास्टर ने किया कहते भाई कार्तन से फड़िया कहते देखना भी बंदा हो गई होर तो नहीं एग्जाम देना आ जाए भाई। अच्छा जी चलो माशाल्लाह वधिया जी, दोबारा कांग्रेचुलेशन जा रहा भाई, एक जमाना हो गया तुसी भाई मेरे बहुत थाडे कांग्रेचुलेशन करके हांजी सारा कुछ बड़ा हुण जा रहे हो, मन थोड़ी जी परेशानी होएगी। चलो कोई गल नहीं, नहीं ई पतन ते फिर इंशाल्लाह। थैंक यू जी, मैं सारे स्टूडेंट दूजियां नूं भी कहांगा जिहड़े भी साहब बैठे ने जिहड़े साडे नाल पढ़ रहे ने, ये तां सारे पास ने 100%, मैनूं पता है सारिआं दा पास है भाई पोटेंशियल सारे। हो हांजी गया है। हाँ जी क्योंकि ये साढ़े सब तो कमजोर स्टूडेंट ने, वैसे तो वेखण च माशाल्लाह डबल ट्रिपल ने ते लेकिन कमजोर स्टूडेंट सी, लेकिन मैं बड़ा खुश हाँ 2 साल हो गए ने पढ़ते ने पे मेरे नाल, पर उन्हें पास करके ही छड़िया। उन्हें क्या पतेंते करना है ते करना है, सही है ना? ते तुसी ते माशाल्लाह बड़े इंटेलिजेंट हो, ते तुसी ये तुहाडे सामने मिसाल ने कि घर पढ़ते रहने हौली हौली, कभी छुट्टी कर ली, कभी आ गए क्लास, कभी नहीं आए, कभी रिवाइज कर लिया, लेकिन अज उन्हें पतेंते करके छड़िया। ते तुसी ते माशाल्लाह बड़े हिम्मत वाले हो, इस टाइम जॉब तो आके बैठ जाते हो, तुसी ते पक्के पास हो, ठीक है ना? कोई स्टूडेंट ये ना सोचे कि मेरा कच्चा ये काम, मैं शायद पास होना कि नहीं, मनु पता है मैं पास कराना है तुसानू इंशाल्लाह, बस तुसी नीयत करके हिम्मत कोशिश करके चल दे रहो। तुर पवे बंदा, कोई स्लो चलता है, कोई बड़ा तेज चलता है, पर पहुंच तो सारे जाते हैं, है ना? रनमार ठीक होना चाहिए, रहबर जरा वो इंशाल्लाह मैं वहां, मैं ते पूरी कोशिश करके जान ला के इंशाल्लाह तुम्हें मंजिल तक पहुंचाने वास्ते पूरी कोशिश करांगा, अल्लाह ताला दी मदद लै के, आपे कुछ नहीं बंदा कर सकता। थैंक यू जी, बाय बाय, अल्लाह हाफिज, अस्सलाम वालेकुम। इन्हां दोबारा कंग्रेचुलेशन जा रहा भाई, ताड़े सारी फैमिली नू मेरी तरफों, ते अल्लाह बाय ताला बाय तुहानू बहुत मजीद बहुत थैंक कामयाब यू भाई। करता रहे। थैंक यू वेरी मच, बाय बाय जी सब नू। सही है सर जी, अल्लाह हाफिज। ओके जी, बाय बाय जी, अल्लाह बाय। हाफिज सर जी, कोई गल ओके करनी सर हो जी, अल्लाह हाफिज। जी अल्लाह हाफिज जी, भैन जी गल करो, को करनी है? सर जी तुसी जेड़ा एक को किया लैपटॉप के ऑनलाइन दे कर सकदे हो जी, सर जी? आज ऐसे मैं वो कीते थी ऑनलाइन गवी दे लैपटॉप जते ओदे च उना दी पिक्चर नहीं शो होंदी है, क्वेश्चन सारे शो होंदे ने जिदा कोई पेरिकुलर दा जां कोई होर आटोकारी दा 350 टन वो उना दी पिक्चर नहीं शो होंदी सर, क्वेश्चन अच्छा, शो होंदे। मसलन केड़ी ऐप चू कर रहे हो तुसी क्विज पतंते ऑनलाइन चू? हां जी कोई पते ऑनलाइन च। ठीक है, ते ओ सिग्नल नहीं सी शो होंदे? हाँ जी सिग्नल नहीं शो होंगे सर। अच्छा मतलब वो दे विच या तो उन्होंने डिसइंस्टॉल करके ऐप ऐप चू कर रहे हो या गूगल चू जाके लिख के करना? सर जी गूगल जो जाके लिख के अच्छा, वैसे इशू आना तो नहीं चाहिए, कई बार इंज भी होंगे कि नेट स्लो हो तो फिर पिक्चर थोड़ी देर बाद आ जाती है, लेकिन आती तो हैगी है। सर नहीं आई, मैं तो 2 बारी किया ओदे च ना, 2 बारी किया ऑनलाइन, मैं कहा चलो अभी ट्राई मैनू मार दा लेंगे। स्क्रीनशॉट सेंड करो, मैं देखा की मसला है। ठीक है जी, ठीक है सर जी, मैं बहुत स्क्रीनशॉट कर। शुक्रिया, ठीक थैंक यू। है ओके सर जी, थैंक यू। ओके जी, ओके। कोई और स्टूडेंट है जी गल करना चाहता अभी? असि तो सर जी ज्यादा दे लेंगे तुम्हारे को बाय बाय। अल्लाह हाफिज। स्टूडेंट्स को बाय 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 बाय, टाटा चाओ चाओ, एजमान साहब नाल ही चाह दा कप फड़े हैं, इन्हां दे काम चलांदे ने। चाओ चाओ सर जी। चाओ चाओ जी, पंकज साहब, ची विद्यामो दुमानी, इंशाल्लाह।